ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹੈਗਾ ਤੁਹਾਡਾ ਪਵਨ ਸੋਧੀ। ਹਾਂਜੀ ਸੱਜਣੋ ਦੋਸਤੋ, welcome to the Thursday show। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਵਾਲੇਕੁਮ ਸਲਾਮ, ਰਾਮ ਜਿਹੜੇ ਵੀ ਦਿਖ ਰਹੇ ਆ ਸਾਰਿਆਂ ਨੂੰ ਵੈਲਕਮ। ਸੋ ਅੱਜ ਦਾ ਸ਼ੋਅ ਜਿਹੜਾ ਅਸੀਂ ਸ਼ੋਅ ਕਰ ਰਹੇ ਹਾਂ, we are on the way to Wales। ਜਿੱਦਾਂ ਮੈਂ ਲਾਸਟ ਵੀਕ ਦੇ ਸ਼ੋਅ ਦੇ ਵਿੱਚ ਤੁਹਾਨੂੰ ਦੱਸਿਆ ਸੀ, ਅਸੀਂ ਚੱਲੇ ਹੈਗੇ ਵੇਲਸ ਨੂੰ। ਨਾਓ ਵੇਲਸ ਦੇ ਵਿੱਚ ਅਸੀਂ ਤੁਹਾਨੂੰ ਕਾਫੀ ਕੁਛ ਦਿਖਾ ਲੈਣਾ ਹੈਗਾ ਆ। ਅਸੀਂ ਤੁਹਾਨੂੰ ਪ੍ਰੋਪਰਟੀਆਂ ਵੀ ਦਿਖਾ ਲੈਣੀਆਂ, ਸੀਨਰੀਆਂ ਵੀ ਦਿਖਾ ਲੈਣੀਆਂ, ਪਹਾੜ ਵੀ ਸ਼ਾਇਦ ਤੁਹਾਨੂੰ ਅਸੀਂ ਦਿਖਾਵਾਂਗੇ if the weather is good enough। So I want you to sit back, I want you to relax, watch the property show, and I hope you enjoy it। ਹਾਂਜੀ ਸੱਜਣੋ ਪਿਆਰਿਓ, ਹੁਣ ਅਸੀਂ ਤਕਰੀਬਨ ਅੱਧੇ ਬਾਟ ਤੋਂ ਜ਼ਿਆਦਾ ਅਸੀਂ ਪਹੁੰਚ ਗਏ ਹਾਂ। ਸੋ ਇਨ ਦਾ ਨੈਕਸਟ ਘੰਟਾ ਡੇਢ ਘੰਟੇ ਦੇ ਵਿੱਚ ਅਸੀਂ ਵੇਲਸ ਦੇ ਵਿੱਚ ਪਹੁੰਚ ਜਾਣਾ। ਸੋ ਵੀ ਵਿਲ ਬੀ ਇਨ ਵੇਲਸ ਵਿਦਿਨ ਦਾ ਨੈਕਸਟ ਆਵਰ ਐਂਡ ਹਾਫ। ਤੁਹਾਨੂੰ ਪਤਾ ਕਾਫੀ ਲੰਬੀ ਬਾਟ ਪੈ ਜਾਂਦੀ ਆ। ਸੋ ਫਿਰ ਅਸੀਂ ਤੁਹਾਨੂੰ ਨਾਲ ਦੇ ਨਾਲ ਵੇਲਸ ਦੇ ਵਿੱਚ ਦਿਖਾ ਲਾਂਗੇ when we get there। ਪਰ ਮੈਂ ਤੁਹਾਨੂੰ ਹੁਣ ਪਹਿਲਾਂ ਦਿਖਾ ਲੈਣ ਲੱਗਾ ਇੱਕ ਬ੍ਰਿਜ। ਸੋ when you're crossing over from Bristol, ਜਦ ਤੁਸੀਂ ਬ੍ਰਿਸਟਲ ਤੋਂ ਜਾਂਦੇ ਆ, ਕਾਰਡਿਫ ਵੱਲ ਨੂੰ ਜਾਂਦੇ, ਵੇਲਸ ਵੱਲ ਨੂੰ ਜਾਂਦੇ ਆ, you're going to see this magnificent bridge। It's huge, very, ਸ਼ਾਇਦ ਤੁਸੀਂ ਗਏ ਹੋਣ। even when you go to Cornwall ਵੱਲ ਜਾਈਦਾ ਹੁੰਦਾ, Plymouth ਵੱਲ ਜਾਈਦਾ ਹੁੰਦਾ, you will cross this bridge depending where you're coming from. If you're coming from London or maybe even from the Midlands, you will cross this bridge। So I want you to check this bridge out। ਨਾਲੇ ਆ ਤੁਹਾਨੂੰ ਮੈਂ bridge ਤੁਸੀਂ ਦੇਖਿਓ, ਬਹੁਤ ਟੌਪ ਦਾ bridge ਆ। I love this bridge, I love going past this bridge all the time। ਜਦ ਅਸੀਂ ਆਇਦਾ ਹੁੰਦਾ, ਅਸੀਂ ਇੱਥੇ ਆ ਕੇ ਦੇਖੀਦਾ ਹੁੰਦਾ। ਸੋ ਆ ਤੁਸੀਂ bridge ਦੇਖਿਓ ਕਿੱਦਾਂ ਦਾ ਸ਼ਾਨਦਾਰ ਬ੍ਰਿਜ ਹੈਗਾ ਆ, ਠੀਕ ਨਹੀਂ? So have a look at it, see what you think of it, then we can go from there। You can see it is called the Prince of Wales Bridge। ਇਹ ਬ੍ਰਿਜ ਦਾ ਨਾਂ ਹੈਗਾ Prince of Wales Bridge। So if you look on my right hand side, if you want to quickly show them to my right hand side, you can see ਇੱਥੇ normally ਪਾਣੀ ਹੁੰਦਾ, ਪਰ ਜਿੱਦਾਂ ਧਰਤੀ ਹੈਗੀ ਇਸ ਵੇਲੇ, there's not that much water here to be honest। And if you look on your left hand side, ਤਕਰੀਬਨ ਸੁੱਕਾ ਹੀ ਪਿਆ। ਅਦਰਵਾਈਜ਼ ਇਹ ਨੋਰਮਲੀ ਜਿਹੜੀ ਹੈਗੀ ਆ, ਇਹ ਪਾਣੀ ਨਾਲ ਭਰਿਆ ਹੁੰਦਾ, ਇਹ ਇਜ਼ ਫੁੱਲ ਵਿਦ ਵਾਟਰ। ਪਰ ਇਹ ਹੈਗਾ ਤਕਰੀਬਨ ਬਹੁਤ ਲੰਬੀ ਬ੍ਰਿਜ ਆ। ਇਟਸ ਅ very long bridge। The bridge is very long। I think the bridge itself is about nearly 3 miles long, 4 miles long, I think, maybe more than that, maybe between 3 and 5 miles long। So it's well worth। ਹੁਣ ਅਸੀਂ ਆ ਜਿਹੜੇ ਪਿਲਰ ਆ ਗਏ ਮੋਰੇ in front, ਤੁਸੀਂ ਦੇਖ ਸਕਦੇ ਆ। I think this is a halfway point। ਇਹ ਅੱਧੀ ਬਾਟ ਆ ਜੇ ਤੁਹਾਡੇ ਮੋਰੇ ਆਉਣ ਲੱਗਾ ਆ।
ਹਾਂਜੀ ਬੱਲਿਓ ਪਹੁੰਚ ਗਏ ਸਵਾਂਸੀ ਦੇ ਵਿੱਚ। ਦੇਖ ਲਓ ਮਸੀ ਬਾਲ ਪਾ ਕੇ ਆਇਆ ਬਾਲੀਵੁੱਡ ਦੀ, ਦੇਖ ਲਓ ਕੀ ਹਾਲ ਹੋ ਗਿਆ ਬਾਲਾਂ ਦਾ। ਪਰ ਐਨੀਵੇਜ਼ ਹੁਣ ਅਸੀਂ ਆ ਗਏ ਹੈਗੇ ਆ ਸਵਾਂਸੀ ਦੇ ਵਿੱਚ, ਸੀ ਸਾਈਡ ਦੇ ਉੱਪਰ, ਸਮੁੰਦਰ ਪਾਰ ਦੇ ਉੱਪਰ। ਹੁਣ ਇੱਥੇ ਅਸੀਂ ਤੁਹਾਨੂੰ ਦਿਖਾਣੇ ਹੈਗੇ ਆ ਜਿਹੜੇ ਆਲੇ ਦੁਆਲੇ ਹੈਗੇ ਫਲੈਟਾਂ, ਜਿੱਦਾਂ ਅਸੀਂ ਤੁਹਾਨੂੰ ਸਪੇਨ ਦੇ ਵਿੱਚ ਦਿਖਾ ਰਹੇ ਸਕੇ, ਪੀਸੋ ਦਿਖਾ ਰਹੇ ਸਕੇ। ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਫਲੈਟ, ਉਹਦੇ ਨਾਲ ਤੁਹਾਨੂੰ ਅਸੀਂ ਅਪਾਰਟਮੈਂਟ ਵੀ ਦਿਖਾਵਾਂਗੇ, ਨਾਲੇ ਤੁਹਾਨੂੰ ਸਮੁੰਦਰ ਵੀ ਦਿਖਾਵਾਂਗੇ। ਸੋ ਮੇਰੇ ਪਿੱਛੇ ਆ ਜਾਓ ਜੀ, ਦਿਸ ਸਾਈਡ ਹੈ, ਦੇਖ ਲਓ। ਆ ਜਾਓ ਜੀ, ਆ ਜਾਓ ਮੈਂ ਤੁਹਾਨੂੰ ਨਾਲ ਲੈ ਕੇ ਜਾਵਾਂਗਾ। ਸੋ ਇੱਧਰ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਆ all different types of property। ਮੇਰੇ ਆਪ ਪਿੱਛੇ on my right hand side, ਤੁਹਾਡੇ ਸੱਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕਾਂ ਨੇ ਇੱਥੇ ਪੈਂਟ ਹਾਊਸ ਬਣਾਇਆ। ਜਿਹੜਾ ਪੈਂਟ ਹਾਊਸ ਹੁੰਦਾ ਉਹ ਉੱਪਰ ਦਾ ਹੁੰਦਾ, ਨਾਲ ਫਲੈਟ ਹੁੰਦੇ ਆ। ਇੱਧਰ ਦੇ ਤੁਸੀਂ ਦੇਖ ਸਕਦੇ ਆ ਲੋਕਾਂ ਨੇ ਕਿੱਦਾਂ ਦੇ ਸਾਰੇ ਤਕਰੀਬਨ ਅਪਾਰਟਮੈਂਟ ਹੀ ਆ। Most of them are apartments. On along the beach walk you can see ਮੇਰੇ ਸਾਹਮਣੇ ਜਿੱਥੇ ਉਹ ਬੜੀਆਂ ਬਿਲਡਿੰਗਾਂ ਸਾਹਮਣੇ, ਦੇਖ ਲਓ ਜੀ। ਕਿਆ ਕਹੀਏ ਤੁਹਾਨੂੰ, ਮੈਂ ਕਿਆ ਦੱਸਾਂ ਤੁਹਾਨੂੰ, ਮੈਂ ਕਿੰਨਾ ਕੁਛ ਆ ਮੁੰਡਿਆ। ਉਹ ਸਾਰਾ ਦਿਖਾ। So all that way down there। ਹਾਂਜੀ ਸੱਜਣੋ, ਹੁਣ ਤੁਸੀਂ ਦੇਖ ਸਕਦੇ ਮੇਰੇ ਪਿੱਛੇ ਲੋਕਾਂ ਦੇ ਇਹ ਹੈਗੇ ਆ ਅਪਾਰਟਮੈਂਟ। ਸੋ ਅਲੋਂਗ ਦਿਸ ਸਟ੍ਰੈਚ ਆਫ ਵਾਕ ਬਿਹਾਈਂਡ ਮੀ ਯੂ ਕੈਨ ਸੀ ਐਂਡ ਔਨ ਦਿਸ ਸਾਈਡ ਅਲੋਂਗ ਹੇਅਰ ਤੁਸੀਂ ਦੇਖ ਸਕਦੇ ਕਿੱਦਾਂ ਦੇ ਡਿਫਰੈਂਟ ਟਾਈਪ ਆਫ ਇੱਥੇ ਅਪਾਰਟਮੈਂਟ ਹੈਗੇ ਆ। ਐਂਡ ਫਰਦਰ ਅਪ ਮੈਂ ਤੁਹਾਨੂੰ ਜਾ ਕੇ ਦਿਖਾਊਂਗਾ ਦੇयर इज ਨਿਊ ਡਿਵੈਲਪਮੈਂਟਸ ਆਫ ਗੋਇੰਗ ਅਪ। ਨਵੀਆਂ ਡਿਵੈਲਪਮੈਂਟ ਉੱਥੇ ਬਣ ਰਹੀਆਂ ਤੁਹਾਡੇ ਲਈ। ਸੋ ਦੇਖੋ ਜੀ, ਆ ਜਾਓ ਜੀ, ਮੈਂ ਤੁਹਾਨੂੰ ਦਿਖਾਵਾਂ।
ਹਾਂਜੀ ਹੁਣ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਦੇਖੋ ਜੀ ਕਿੰਨੇ ਕਿੰਨੇ ਟੌਪ ਦੇ ਇੱਥੇ ਬੈਲਕਨੀ ਵਾਲੇ। ਪਹਿਲਾਂ ਆਪਣੇ ਬੰਦੇ ਇਹ ਪੁੱਛਦੇ ਆ ਭਾਈ ਬੈਲਕਨੀ ਕਿੱਦਾਂ ਅਪਾਰਟਮੈਂਟ ਦਾ ਹੁੰਦੀਆਂ। ਤੁਸੀਂ ਦੇਖ ਸਕਦੇ ਤਕਰੀਬਨ ਜਿੰਨੀਆਂ ਵੀ ਆ ਪਿੱਛੇ ਅਪਾਰਟਮੈਂਟ ਹੈਗੇ ਆ, ਤੁਸੀਂ ਦੇਖ ਲਓ ਫਰਮ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਕਿੰਨੀਆਂ ਬੈਲਕਨੀਆਂ ਤੁਹਾਨੂੰ ਦਿਸਦੀਆਂ। ਤੁਸੀਂ ਮੈਨੂੰ ਪਹਿਲਾਂ ਇਹ ਦੱਸੋ ਆ ਜਿੰਨੀਆਂ ਵੀ ਇੱਥੇ ਅਪਾਰਟਮੈਂਟ ਹੈਗੇ ਆ ਕਿੰਨੀਆਂ ਤੁਹਾਨੂੰ how many balconies do you think these apartments have got? ਤੁਸੀਂ ਮੈਨੂੰ ਦੱਸ ਦਿਓ, what do you think, how many apartments are there? ਹਾਂਜੀ ਸੱਜਣੋ, ਤੁਸੀਂ ਕਹਿਣਾ ਫਿਰ ਮੁੰਡਾ ਤਾਂ ਸਾਨੂੰ ਹਾਈ ਰਾਈਜ਼ ਬਿਲਡਿੰਗਾਂ ਦਿਖਾਈ ਜਾਂਦਾ, ਪਰ ਜਿਹੜੀ ਆਹ ਬਿਲਡਿੰਗ ਹਾਈ ਰਾਈਜ਼ ਹੈਗੀ ਆ ਸਵੰਜ਼ੀ ਦੇ ਵਿੱਚ, ਪਹਿਲਾਂ ਇਹਦੇ ਪਿੱਛੇ ਤੁਸੀਂ ਇਹ ਦੇਖੋ ਆ ਜਿਹੜੇ ਅਪਾਰਟਮੈਂਟ ਹੈਗੇ ਇਹਦੀਆਂ ਬੈਲਕਨੀਆਂ ਦੇਖੋ ਕਿੰਨੀਆਂ ਬਿਊਟੀਫੁਲ ਇਹਨਾਂ ਦੀਆਂ ਬੈਲਕਨੀਆਂ। Just check it out, look how beautiful it looks. ਇੱਧਰ ਮੇਰੇ ਸੱਜੇ ਪਾਸੇ ਹੈਗਾ ਪੋਰਟ ਏਰੀਆ। ਆਲੇ ਦੁਆਲੇ ਜਿਹੜੇ ਤੁਸੀਂ ਆਲੇ ਦੁਆਲੇ ਦੇਖ ਸਕਦੇ ਆ ਸਿੱਧੇ ਹੈ ਆ ਜਿੰਨੇ ਵੀ ਹੈਗੇ ਤਕਰੀਬਨ ਇਹ ਹੈਗੇ ਸਾਰੇ ਅਪਾਰਟਮੈਂਟ। ਸੋ ਕਈ ਲੋਕ ਚਾਹਦੇ ਆ ਮੇਰੇ ਵਾਂਗ ਕੋਈ ਅਪਾਰਟਮੈਂਟ ਹੋਵੇ, ਐਵੇਂ ਸਰਦਾਰੀ ਲੈਣੀ ਬੜਾ ਘਰ ਲੈ ਕੇ, ਹੈ ਨਾ। ਸੋ ਆਪਣੇ ਆਪ ਦੀ ਤਾਂ ਲੁੱਕ ਆਫਟਰ ਹੁੰਦੀ ਨਹੀਂ, ਬੜਿਆ ਘਰਾਂ ਦੀ ਕਿੱਦਾਂ ਲੁੱਕ ਆਫਟਰ ਕਰਨੀ ਆ। ਸੋ ਆਲੇ ਦੁਆਲੇ ਤੁਸੀਂ ਦੇਖ ਸਕਦੇ ਆ ਉਹ ਖੂੰਜੇ ਤੋਂ ਲੈ ਕੇ ਇਨਫੈਕਟ ਆ ਜਿੰਨਾ ਵੀ ਮਰੀਨਾ ਹੈਗਾ ਆ ਇੱਥੇ ਤਕਰੀਬਨ ਸਾਰੀਆਂ ਅਪਾਰਟਮੈਂਟਾਂ ਬਿਲਡਿੰਗਾਂ ਆ। ਸੋ ਸਟਾਰਟਿੰਗ ਫਰਮ ਦ ਕੋਰਨਰ ਆਲ ਦ ਵੇ ਅਰਾਊਂਡ ਹੇਅਰ ਤੁਸੀਂ ਦੇਖ ਸਕਦੇ ਆ ਈਵਨ ਬਿਹਾਈਂਡ ਅਸ ਦ ਆਲ ਅਪਾਰਟਮੈਂਟਸ।
mumbles हाँ जी सज्जनो प्यारे कित्थे कित्थे पहुँच गए असी हुण असी है समुंदर दे कंढे फिर आ गए समुंदर दे कंढे we're in the area called Mumbles. Maybe you've been, maybe you haven't, but I'm going to show you around. So आले दुआले पहला मैं तुहानू आ दिखा देने है rocky cliffs आले दुआले from this side all the way to this side. ਤੁਸੀਂ ਦੇਖ ਸਕਦੇ ਆ ਕਿੰਨੇ rocky cliffs ਹੈਗੇ ਆ how beautiful they look. ਤੁਸੀਂ ਦੇਖ ਵੀ ਸਕਦੇ ਆ ਆਲੇ ਦੁਆਲੇ ਵਿੱਚ ਉਹਨੀ you can see they have put ਜਾਲੇ ਵੀ ਲੱਗੇ ਹੋ ਆ ਵਿੱਚ so ਕੁਛ ਡਿਗੇ ਨਾ ਵਿੱਚ ਜਾਲੇ ਵੀ ਲੱਗੇ ਹੋ ਆ ਜਿਹੜਾ ਆਹ ਤੁਸੀਂ ਨੋਇਜ਼ ਸੁਣ ਰਹੇ ਸਕੇ ਦਾ ਨੋਇਜ਼ you just heard ਜਿੱਦਾਂ ਆਪਣੇ ਇੰਡੀਆ ਦੇ ਵਿੱਚ ਜੀਤਾ ਨਹੀਂ ਹੁੰਦਾ the motorbike ਜੀਤਾ ਹਾਂ ਸਾਰਿਆਂ ਨੂੰ ਪਤਾ ਹੀ ਹੈ ਜੀਤਾ ਕੀ ਹੁੰਦਾ ਮੋਟਰਬਾਈਕ ਇਹ ਹੈਗਾ ਸੀ ਆਪਣਾ ਇੰਡੀਆ ਦਾ ਜਿਹੜਾ ਜੀਤਾ ਆ ਜਾਂਦਾ but coming back to this you can see when the house is ਇੱਥੇ ਕਿੱਦਾਂ ਦੇ ਆ ਦੇਖੋ look at this house here with the cone shape ਤੇ ਉਹਦੇ ਨਾਲ ਤੁਸੀਂ ਉਹਨਾਂ ਦੇ ਘਰ ਦੇਖੋ ਜਿੱਥੇ behind the restaurant you got some multicolored so when we're on the way back I'll show you but just check these rocky cliffs out look how ਉਹਨੇ ਕਿੱਦਾਂ ਇਹਨੂੰ ਪ੍ਰੋਟੈਕਟ ਕਰਕੇ ਰੱਖੇ ਹੋ ਜਾਲੇ ਸਾਰੇ ਪਾਸੇ ਉਹਨੇ ਜਾਲੇ ਲਾਏ ਹੋ ਆ so ਕੁਛ ਡਿੱਗਣ ਨਾ all of it is surrounded by mesh yeah it's all mesh so nothing can fall nothing will fall on people it's all protected then I'll show you the surroundings around ਹੁਣ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਆ ਮੇਰੇ ਖੱਬੇ ਪਾਸੇ you can see the pear ਜਿਹੜਾ pear ਹੁਣ ਤੁਸੀਂ ਸੋਚਣਾ ਮੁੰਡਿਆ ਪੈਰ ਕੀ ਆ what is a pear so ਜਿਹੜੀ ਉਹ ਲੈਂਥ ਹੈ ਉਹ ਬਿਲਡਿੰਗ ਦਿਸਦੀ ਆ ਜਿੱਥੇ ਉਹ ਘਰ ਆ ਇੱਕ ਬਣਿਆ ਆ ਐਂਡ ਤੇ ਜਾ ਕੇ ਅਸੀਂ ਉਹਨੂੰ ਕਹਿੰਦੇ ਹੈਗੇ ਆ pear that is known as a pear ਉਹਦੇ ਪਿੱਛੇ ਤੁਸੀਂ ਇੱਕ ਗੋਲ ਜਿਹਾ ਚੱਕਰ ਦੇਖਦੇ ਆ ਉਹ ਹੈਗਾ ਆ wheel ਸੋ ਉਹ ਹੈਗਾ wheel ਜੇ ਲੋਕਾਂ ਨੇ ਉੱਥੇ ਜਾਣਾ ਹੋਵੇ ਉੱਪਰ ਚੜ੍ਹਨਾ ਹੋਵੇ ਤੁਸੀਂ wheel ਦੇ ਉੱਪਰ ਚੜ੍ਹ ਸਕਦੇ ਆ ਇਹ ਇੱਕ ਹੈਗਾ ਮਾਹੌਲ ਲੋਕਾਂ ਨੂੰ ਇਨਵਾਈਟ ਕਰਨ ਵਾਸਤੇ ਲੋਕਾਂ ਨੂੰ ਸਜਾ ਕੇ ਲੋਕੀ ਆ ਕੇ ਉੱਪਰ ਘੁੰਮ ਸਕਦੇ ਆਲੇ ਦੁਆਲੇ ਹਾਂ ਅਸੀਂ ਦਿਖਾ ਲਾਂਗੇ the seaside area so we'll show you around the seaside area ਉਹ ਤੁਸੀਂ ਦੇਖ ਸਕਦੇ ਆ ਕੰਢਿਆਂ ਤੇ so starting from this side here on the right hand side ਜਿਵੇਂ ਸੱਜੇ ਪਾਸੇ ਤੁਸੀਂ ਦੇਖ ਸਕਦੇ ਆ ਉਹ ਉੱਪਰ ਜਿਹੜੇ wind farm ਲੱਗੇ ਹੋ ਆ ਉਧਰ ਵੀ wind farm ਲੱਗੇ ਹੋ ਆ you can see them all over there look at the skyline this is skyline ਦੇਖੋ ਜਿਹੜੀ ਉਹ ਬਿਲਡਿੰਗਾਂ ਹੈਗੀ ਆ ਜਿੱਥੇ ਉਹ ਬੋਟ ਹੈਗੀ ਬੋਟ ਤੇ ਐਨ ਸਾਹਮਣੇ ਪਾਸੇ ਜਿਹੜੀ ਉਹ ਲੰਬੀ ਇਹ ਬਿਲਡਿੰਗ ਟੌਪ ਤੇ ਆ ਉਹ ਹੈਗਾ ਆਪਣਾ ਸਵਾਂਜ਼ੀ ਦਾ ਏਰੀਆ ਇਹ ਹੈਗਾ ਉੱਥੇ ਹੈਗਾ ਸਿਟੀ ਸੈਂਟਰ ਸਵਾਂਜ਼ੀ ਦਾ ਇਹ ਥੋੜਾ ਜਿਹਾ ਅਟਕੇ ਆ ਤਕਰੀਬਨ 4-5 ਮੀਲ ਅਟਕੇ ਆ ਦਾ about 4-5 miles out of the way ਇਹ ਏਰੀਆ ਦਾ ਨਾਮ ਹੈਗਾ ਮੰਬਲਸ ਸਮੁੰਦਰ ਆ ਗਏ ਸਮੁੰਦਰ ਪਾ ਗਏ ਸਮੁੰਦਰ ਛਾ ਗਏ ਹਾਂਜੀ ਹੁਣ ਅਸੀਂ ਆ ਗਏ ਹੈਗੇ ਆ ਅਗੇਨ ਮੈਂ ਅਸੀਂ ਤੁਹਾਨੂੰ ਦਿਖਾਉਣਾ ਹੈਗਾ ਸਮੁੰਦਰ ਦਾ ਪਾਣੀ ਦੇ ਪਾਣੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਆ ਆ ਜਿੰਨਾ ਵੀ ਪਾਣੀ ਹੈਗਾ ਆ ਤਾਂ ਹੈ ਬਹੁਤ ਡਰਟੀ ਪਾਣੀ ਆ ਲੋਕਾਂ ਦੇ ਕਿੰਨਾ ਗੰਦਾ ਪਾਣੀ ਹੈਗਾ ਆ ਅਸੀਂ ਤੁਹਾਨੂੰ ਦਿਖਾਵਾਂਗੇ ਪਰ ਪਹਿਲਾਂ ਬਿਫੋਰ ਵੀ ਸ਼ੋ ਯੂ ਦਾ ਤੁਸੀਂ ਆਲੇ ਦੁਆਲੇ ਦੇਖ ਸਕਦੇ ਆ ਆ ਰੈਸਟੋਰੈਂਟ ਦੇ ਪਿੱਛੇ look at these houses behind here look how beautiful these houses look ਤੁਸੀਂ ਦੇਖ ਵੀ ਸਕਦੇ ਆ ਇਹ ਜਿਹੜੇ ਘਰ ਕਿੰਨੇ ਸੋਹਣੇ ਲੱਗ ਰਹੇ ਆ all the way to the end so if you follow the coastal line ਹੈਗੀ ਜਿਹੜਾ ਆਲੇ ਦੁਆਲੇ if you just follow it around ਤੁਸੀਂ ਦੇਖ ਸਕਦੇ ਆ what different types of houses are there and there are apartments there's maisonettes there's townhouses even behind there is also detached houses behind these houses but if we focus on this side here showing them aja samundar ਤੁਸੀਂ ਦੇਖ ਸਕਦੇ ਹੋ but look how and ਪਾਣੀ ਹਰ ਥੋੜਾ ਜਿਹਾ wind ਦੇ ਨਾਲ it's getting a bit rougher with the wind but you can see
They're all different types of houses. As you follow it along, just look at the skyline. Let's show them. And ooh la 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 la. You're probably thinking, what is he on about? Ooh la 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 la. So this next property I got for you in the LE5 area has got plenty of potential. So in the LE5, Staveley Road, do you want to see it? Follow me, let's go. Come and have a look at it. We look forward to seeing you. And if you want to see the property, make sure you call the Leicester office on 0116 255 3455. That's 0116 255 3455. And I look forward to seeing you at this property. ਪਿਆਰ ਭਾਈ ਸਤਿ ਸ੍ਰੀ ਅਕਾਲ ਮੈਂ ਹੈਗਾ ਤੁਹਾਡਾ ਪਵਨ ਸੋਢੀ
Good afternoon, ਸਾਰਿਆਂ ਨੂੰ from Swansea, Goa Peninsula. ਹਾਂਜੀ, ਹੁਣ ਅਸੀਂ ਆ ਗਏ ਹੈਗੇ Goa Peninsula. ਇੱਕ ਹੈਗੀ ਆ Swansea ਦੇ ਵਿੱਚ, Wales ਦੇ ਵਿੱਚ ਜਗ੍ਹਾ ਆ. It's more or less towards the end of Wales and ਤਕਰੀਬਨ ਮੁੰਡ ਜਾ ਕੇ Wales ਦੇ ਵਿੱਚ ਆਦੀ ਹੈਗੀ ਜਗ੍ਹਾ. ਅਸੀਂ ਇਹਨੂੰ ਕਹਿੰਦੇ ਹੈਗਾ Goa Peninsula. ਤੁਸੀਂ ਇੱਥੇ ਆ ਕੇ ਦੇਖ ਸਕਦੇ ਆ. ਅਸੀਂ ਤੁਹਾਨੂੰ ਦਿਖਾ ਲਾਂਗੇ ਰੋਡ ਦੇ ਵਿੱਚ ਇੱਥੇ ਸਾਨੂੰ ਗਾਈਆਂ ਵੀ ਮਿਲੀਆਂ, ਮੱਝਾਂ ਵੀ ਮਿਲੀਆਂ, ਬੱਕਰੀਆਂ ਵੀ ਮਿਲੀਆਂ, ਬੱਕਰੇ ਵੀ ਮਿਲੇ ਆ, ਪੁੱਛੋ ਨਾ ਤੁਸੀਂ. ਇੱਥੇ ਦਾ ਹਰੇਕ ਚੀਜ਼ ਸਾਨੂੰ ਨਾਲ ਮਿਲਿਆ. ਸੋ ਅਸੀਂ ਤੁਹਾਨੂੰ ਨਾਲ ਦਿਖਾ ਲਾਂਗੇ ਇੱਥੇ ਕਿੱਦਾਂ ਦੀ ਡਿਫਰੈਂਟ ਟਾਈਪ ਆਫ ਪ੍ਰੋਪਰਟੀਆਂ ਵੀ ਹੋਣਗੀਆਂ ਸ਼ਾਇਦ. ਇਫ ਦੇਰ ਇਜ਼ ਮੋਸਟਲੀ ਸਾਰਾ ਕੰਟਰੀ ਸਾਈਡ ਏਰੀਆ ਆ, as you'll be able to see. ਤਕਰੀਬਨ really nice ਕੰਟਰੀ ਸਾਈਡ ਪ੍ਰੋਪਰਟੀਆਂ ਹੈਗੀਆਂ, beautiful, and hopefully we will see from there. ਆਲੇ ਦੁਆਲੇ ਤੁਸੀਂ ਕੰਟਰੀ ਸਾਈਡ ਦੇਖ ਸਕਦੇ ਤੇ ਲੋਕੀ ਤਕਰੀਬਨ ਕਿੱਦਾਂ ਰਹਿੰਦੇ ਆ. ਹੁਣ ਮੈਂ ਤੁਹਾਨੂੰ ਮੋਰ ਦਾ ਦਿਖਾ ਲੂੰਗਾ. I will show you what's going to be in front. Give them a quick peek in front there. Cut to this camera. Yeah. So, as you've seen, more ਹੈਗਾ ਕਿੰਨੀਆਂ hillsides, countryside, ਦਰਖਤ, the beautiful scenery out here. So if you haven't been to Wales and you need to come to Wales, ਚਲੋ ਅਸੀਂ ਤਾਂ ਇੱਥੇ property ਵਾਸਤੇ ਆਈਦਾ. We don't come without any other reason. We come here to do obviously for our job. ਅਸੀਂ ਤਾਂ ਆਪਣੇ ਕੰਮ ਵਾਸਤੇ ਆਈਦਾ. But if you come on a holiday and you want to see what the area is like, I strongly recommend Wales. Wales is beautiful. Countryside areas. But ਇਹ ਚੇਤਾ ਰੱਖਿਓ ਜਿਹੜੀ ਇੱਥੇ ਦੀਆਂ ਸੜਕਾਂ ਹੈਗੀਆਂ ਆ, they're very tight. Yeah, or narrow ਬਹੁਤ ਆ. So you just got to be careful when you're driving. Safety ਪਹਿਲਾਂ ਆਉਂਦੀ ਆ. So if you're not, you feel that these roads are quite tight to drive in and they're quite narrow to drive in, don't take the risk, because they are quite narrow to drive in. Yeah, so enjoy the scenery, enjoy Goa, the peninsula area. So enjoy, and I'll see you later on in the show.
ਵੈਲਕਮ ਗਾਇਸ। ਅਸੀਂ ਹੈਗੇ ਹਾਂ ਗੌਰ ਪੈਨਿਨਸੂਲਰ ਦੇ ਵਿੱਚ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੈਗੇ ਆ। ਲੁੱਕ ਐਟ that beautiful scenery। ਉਹ ਸਕਾਈ ਲਾਈਨ ਦੇਖੋ ਮੇਰੇ ਪਿੱਛੇ। ਉਹ ਜਿਹੜੀ ਸਕਾਈ ਲਾਈਨ ਤੁਹਾਨੂੰ ਦਿਸਦੀ ਆ, ਉੱਥੇ ਬੀਚ ਏਰੀਆ ਵੀ ਹੈਗਾ। ਆਈ ਥਿੰਕ ਇਟਸ ਸਮ ਕਾਈਂਡ ਆਫ ਵਾਟਰ ਬੇ ਏਰੀਆ। ਉੱਥੇ ਤਾਂ ਕੋਈ ਪਾਣੀ ਤਾਂ ਦਿਸਦਾ ਨਹੀਂ, ਪਰ ਜਦ ਹੜ੍ਹ ਆਦਾ ਹੋਣਾ ਉਹ ਤਕਰੀਬਨ ਸਾਰਾ ਭਰ ਜਾਂਦਾ ਹੋਣਾ। So that area there, you can see, or ਜਿੰਨਾ ਵੀ ਉਹ area ਤੁਹਾਡੇ ਸਾਹਮਣੇ ਦਿਸਦਾ ਆ, if it ever gets flooded, ਕੋਈ ਇੱਥੇ flooded ਹੋ ਜਾਵੇ ਜਾਂ ਕੁਛ ਹੋਰ ਹੋ ਜਾਵੇ, ideally ਇਹ ਲੱਗਦਾ ਹੈਗਾ ਸਾਰਾ ਬੇ ਏਰੀਆ ਹੈਗਾ ਜਿੱਥੇ ਪਾਣੀ ਆਦਾ ਆ, but I'm not 100% sure about that, but it looks like it from my view here। ਤੁਸੀਂ ਦੇਖ ਵੀ ਸਕਦੇ ਆ ਆਪ, ਆਣਾ ਤੁਸੀਂ ਦੇਖ ਸਕਦੇ ਨਾਲ ਆ ਜਿਹੜੇ ਘੋੜੇ ਦੇਖੋ ਪਿਆਰ ਦੇ ਨਾਲ ਘਾਹ ਖਾਂਦੇ ਆ। ਕਿਆ ਕਹੀਏ। ਹੁਣ ਤੁਸੀਂ ਸਾਹਮਣੇ ਦੇਖ ਸਕਦੇ ਸੱਜਣੋ, ਆ ਜਿਹੜਾ ਕੰਟਰੀ ਸਾਈਡ ਦਾ ਏਰੀਆ ਦੇਖੋ, ਇਹਦਾ ਪਹਾੜਾਂ ਦਾ ਏਰੀਆ ਕਿੰਨਾ ਵਧੀਆ ਲੱਗਦਾ ਬਈ। ਇਟ ਲੁਕਸ ਬਿਊਟੀਫੁਲ। ਆਲੇ ਦੁਆਲੇ ਮੈਂ ਤੁਹਾਨੂੰ ਦਿਖਾਲਦਾ। ਹੋਪਫੁਲੀ when these bushes are over I'll be able to show you। ਲੱਗੋ ਜੀ, ਦੇਖੋ ਜੀ ਦੇਖੋ, ਮੌਜਾਂ ਆ ਮੌਜਾਂ ਪੂਰੀਆਂ ਇੱਥੇ ਤਾਂ ਕਿਆ ਕਹੀਏ। Look at that, absolute beautiful। ਔਰ ਮੋੜੇ ਦੇਖੋ ਸਮੁੰਦਰ, ਜਿਹੜਾ ਤੁਸੀਂ ਸਾਹਮਣੇ ਤੁਸੀਂ ਦੇਖ ਸਕਦੇ ਸਾਰਾ ਸਮੁੰਦਰ ਹੀ ਆ। ਉਹ ਪਰੇ ਡਿਸਟੈਂਸ ਤੱਕ ਯੂ ਕੈਨ ਸੀ ਦਾ ਡਿਸਟੈਂਸ ਰਾਈਟ ਇਨ ਫਰੰਟ। ਆ ਹੈਗਾ ਕੋਈ ਕਿਸ ਨੇ ਜਾਣ ਦੀ ਕਸੀਬ ਲਈ ਆ, ਇਹ ਵੀ ਆਪਣੇ ਇੰਡੀਅਨ ਹੀ ਆ। ਆਪਣੇ ਦੇਖ ਲਓ ਕਿਆ ਕਹੀਏ। ਹਟਦੇ ਨਹੀਂ ਆਪਣੇ ਲੋਕ। ਇੱਥੇ ਉੱਦਾਂ ਮੈਂ ਤੁਹਾਨੂੰ ਕਹਿ ਸਕਦਾ Swansea area, Cardiff area, there's that many Asian community, Indian community here। ਮੇਰਾ ਜਿਹੜੇ ਇੰਡੀਆ ਤੋਂ ਆਇਓ ਆ, there's so much community here। ਆ ਦੇਖੋ ਨੈਰੋ ਰੋਡਾਂ ਦੇ ਵਿੱਚ, look at this property here। ਨੈਰੋ ਰੋਡਾਂ ਦੇ ਵਿੱਚ ਨਾਲ ਦੇਖੋ ਇੱਥੇ ਇੰਨੀ ਇੱਕ ਰੋਡ ਲਈ ਗੱਡੀ ਦੀ ਜਗ੍ਹਾ ਆ in some parts। ਆ ਘਰ ਲੋਕਾਂ ਨੇ ਹਿਲ ਸਾਈਡ ਤੇ ਬਣਾਏ ਹੋ, ਦੇਖੋ ਜੀ ਕਿੰਨੇ ਘਰ ਸੇਲਾਂ ਤੇ ਲੱਗੇ ਹੋ ਇੱਥੇ। ਸੋਲਡ ਸਾਰੇ ਪਾਸੇ ਬਸ ਸੋਲਡ। ਆ ਮੋਰੇ ਦੇਖੋ ਚਿਕਣਾ, ਆ ਦੇਖ ਲਓ ਜੀ ਚਿਕਣਾ। ਇਹ ਮੌਜਾਂ ਲੈਂਦੀਆਂ ਘੁੰਮਦੀਆਂ ਫਿਰਦੀਆਂ। ਪਚਾੜੀਆਂ ਦੀ ਪਤਾ ਨਹੀਂ ਕਿੰਨੀ ਕੁ ਜਾਨ ਰਹਿ ਗਈ ਆ ਵੀ ਇਹਨਾਂ ਨੇ ਭੁੰਨ ਕੇ ਖਾ ਲੈਣਾ। ਆ ਦੇਖੋ ਤੁਸੀਂ ਕੰਢੇਦਾਰ ਇੱਥੇ on the right hand side you can see how much ਕਿੰਨੇ ਘਰ ਬਿਊਟੀਫੁਲ ਘਰ ਲੱਗੇ। ਕਈ ਸੈਮੀ ਆ, ਕਈ ਡਿਟੈਚਡ ਆ, ਕਈ ਬੰਗਲੋ ਆ, ਕਈ ਡੋਮਰ ਬੰਗਲੋ ਰਾਈਟ ਹੈਂਡ ਸਾਈਡ ਤੇ ਆ। ਤੁਸੀਂ ਸਾਹਮਣੇ ਦੇਖ ਸਕਦੇ ਇੱਧਰ ਲੈਫਟ ਹੈਂਡ ਸਾਈਡ ਤੇ look at that scenery on the left hand side, absolute beauty। look at this on the right। Oh my god, ਕਿੰਨਾ ਬਿਊਟੀਫੁਲ ਏਰੀਆ ਹੈ ਇਹ। we allowed to park in there?
Where? The dock, there was like a parking spot. Let's keep going down. Yeah. ਜਾ ਕੇ ਘੁੰਮਦੇ ਥੱਲੇ ਨੂੰ ਓਹ ਆ ਜਾਓ ਜੀ ਗੱਡੀ ਸਾਹਿਬ ਆ ਜਾਓ ਜੀ ਆ ਜਾਓ ਥੈਂਕ ਯੂ ਸਰ ਗੋਡ ਬਲੈਸ ਯੂ ਸੋ ਦਿਸ ਇਜ਼ ਦ ਐਂਡ ਹੋ ਗਈ ਟੈਂਡ emergency vehicles only ਸੋ ਤੁਸੀਂ ਸਾਹਮਣੇ ਜਾ ਕੇ ਤੁਹਾਨੂੰ ਹੁਣ ਅਸੀਂ ਦਿਖਾਲਦੇ ਹਾਂ ਕੰਢੇ ਪਾਰ ਹੁਣ ਇੱਥੇ ਹੋਣੀ ਠੰਡ ਬਹੁਤ ਜ਼ਿਆਦਾ ਠੰਡ ਹੋਣੀ ਆ ਆਪਾਂ ਠੰਡ ਦੇ ਨਾਲ ਹੁਣ ਵੈਲਕਮ ਟੂ ਰੋਸੀਲੀ ਹਾਂ ਪੁੱਛੋ ਨਾ ਹੁਣ ਮੈਨੂੰ ਤਾਂ ਡਰ ਲੱਗਦਾ ਮੈਂ ਠੰਡ ਦੇ ਨਾਲ ਮੈਂ ਤਾਂ ਮੇਰੀ ਤਾਂ ਕੁਲਫੀ ਬਣ ਜਾਣੀ ਆ ਕੁਲਫੀ ਨਾ ਬਣੇ ਪਰ ਤੁਹਾਨੂੰ ਦਿਖਾਲਦੇ ਨਾਲ ਸਾਰੇ ਪਾਸੇ ਹਾਂਜੀ ਸੱਜਣੋ ਹੁਣ ਅਸੀਂ ਪਹੁੰਚ ਗਏ ਹੈਗੇ ਰਸੌਲੀ ਦੇ ਵਿੱਚ ਇੱਥੇ ਹੈਗੀ ਠੰਡ ਮੇਰੀ ਬਣ ਗਈ ਕੁਲਫੀ ਪਰ ਕੋਈ ਨਾ ਆਪਣੇ ਸਰੋਤਿਆਂ ਲਈ ਜਿੱਦਾਂ ਤੁਹਾਨੂੰ ਪਤਾ ਆ ਅਸੀਂ ਤੁਹਾਡੇ ਨਵੀਆਂ ਚੀਜ਼ਾਂ ਲੈ ਕੇ ਆਏ ਦੀਆਂ ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਇੱਕ ਆ ਹੈਗਾ ਮੇਰੇ ਪਿੱਛੇ ਪੋਨੀ ਤੁਸੀਂ ਇਹਨਾਂ ਨੂੰ ਕਹਿਣਾ ਇਹ ਹੈਗਾ ਘੋੜਾ ਅਨਫੋਰਚੂਨੇਟਲੀ ਇਹ ਘੋੜਾ ਨਹੀਂ ਹੈਗਾ ਇਹ ਹੈਗਾ ਪੋਨੀ ਇਹ ਹੈਗਾ ਘੋੜੇ ਦਾ ਛੋਟਾ ਭਰਾ ਜਾਂ ਛੋਟੀ ਭੈਣ ਜੋ ਵੀ ਤੁਸੀਂ ਸੋਚਣਾ ਹੋਵੇ ਮੇਰੇ ਪਿੱਛੇ ਜੋ ਸਮੁੰਦਰ ਪਾਰ ਹੈਗਾ ਆ ਤੁਸੀਂ ਦੇਖ ਸਕਦੇ ਆ ਮੇਰੇ ਪਿੱਛੇ ਇਹ ਪਿਆਰ ਦੇਣ ਆਇਆ ਹੁਣ ਘੋੜੇ ਨੂੰ ਦੇਖ ਲਓ ਪਿੱਛੇ ਪਿਆਰ ਦਿੰਦਾ ਤੁਸੀਂ ਦੇਖ ਸਕਦੇ ਆ ਇਸ ਪਾਸੇ ਹੁਣ ਅਸੀਂ ਤੁਹਾਨੂੰ ਲੈ ਕੇ ਜਾਊਂਗਾ ਮੇਰੇ ਸੱਜੇ ਪਾਸੇ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਐਂਡ ਤੱਕ ਪਰ we will see and how it goes from there so we will join you on the way so ਆ ਦੇਖੋ ਜੀ ਸਮੁੰਦਰ ਪਾਰ ਅੱਗੇ ਅਸੀਂ ਸਕੇ ਗੇਟ ਦੇ ਪਿੱਛੇ ਹੁਣ ਅਸੀਂ ਆ ਗਏ ਗੇਟ ਦੇ ਮੋਹਰੇ ਆ ਦੇਖੋ ਇਸ ਸਾਈਡ ਤੇ ਆ ਘੋੜੀਆਂ ਜਾਂ ਪੋਨੀਆਂ ਜੋ ਵੀ ਤੁਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿੰਨਾ ਬਿਊਟੀਫੁਲ ਸੀਨਰੀ ਆ ਘਾਹ ਚੁਗਦੇ ਆ ਨਾਲ ਸਮੁੰਦਰ ਦਾ ਇੰਨੀ ਤੁਸੀਂ ਉਹ ਸਿੱਧੇ ਜਾਓਗੇ ਨਾ ਉਸ ਸਾਈਡ ਨੂੰ ਸਿੱਧੇ ਜਾਓਗੇ ਫਿਰ ਤੁਹਾਡੇ ਕੋਲ ਆ ਜਾਣਾ ਆਈਲੈਂਡ ਜਿਹੜਾ ਅਸੀਂ ਕਹਿੰਦੇ ਹੁੰਦੇ ਅਸੀਂ ਆਈਲੈਂਡ ਜਾਣਾ ਤੁਸੀਂ ਕਦੇ ਆਈਲੈਂਡ ਗਏ ਹੋਣ ਜਾਂ ਡਬਲਿੰਗ ਗਏ ਹੋਣ ਉੱਧਰ ਨੂੰ ਤੁਸੀਂ ਸਿੱਧਾ ਆਈਲੈਂਡ ਨੂੰ ਹੀ ਜਾ ਸਕਦੇ ਹਾਂ ਅਸੀਂ ਤੁਹਾਨੂੰ ਦਿਖਾ ਲੈਣੇ ਹੈਗੇ ਕਲਿਫ ਬਿਊਟੀਫੁਲ ਕਲਿਫ let's go over to this side at some point ਇੱਥੇ ਹੋਣਾ ਸੀ ਹੋਲ ਸਿੰਕ ਪੁਆਇੰਟ ਅੱਜ ਦੀ ਜਗ੍ਹਾ ਦੇਖ ਸਕਦੇ ਆ I'm not going to go too far that way ਪਰ ਤੁਸੀਂ ਦੇਖ ਸਕਦੇ ਆ ਅੰਦਰ ਨੂੰ ਕਿੰਨੀ ਡਿਚ ਇੱਥੇ ਪੈ ਜਾਂਦੀ ਆ
ਪਿੱਛੋਂ ਦੇਖ ਲਓ। ਹੁਣ ਇੱਥੋਂ ਤੁਹਾਨੂੰ ਪੂਰਾ ਪਿੱਛੇ ਦਾ ਸੀਨਰੀ ਇਸ ਵੇਲੇ ਦੇਖ ਸਕਦੇ ਹੋ ਤੁਸੀਂ। ਥੱਲੇ ਹੈਗਾ ਸੈਂਡ ਬੀਚ, ਇਹ ਲੋਕੀ ਹੁੰਦੇ ਆ ਪੈਬਲ ਬੀਚਿਸ, ਇਹ ਹੈਗਾ ਸੈਂਡ ਬੀਚ। ਉਸ ਸਾਈਡ ਤੇ ਅਸੀਂ ਤੁਹਾਨੂੰ ਫਿਰ on the way back I'll show you this side ਇੱਥੇ ਲੋਕਾਂ ਨੇ actually ਪ੍ਰਾਈਵੇਟ ਘਰ ਦਿੱਤੇ ਹੋਏ। ਹੁਣ ਤੁਸੀਂ ਦੇਖ ਸਕਦੇ ਆ, ਇੱਥੋਂ ਨਹੀਂ ਤੁਸੀਂ ਦੇਖ ਸਕਦੇ, ਪਰ in fact you probably could see right at the bottom ਉੱਥੇ ਲੋਕਾਂ ਨੇ ਐਨ ਕਲਿਫ ਦੇ ਐਜ ਲੋਕਾਂ ਨੇ ਉੱਥੇ ਘਰ ਲਏ ਹੋ ਆ, ਬੰਗਲੋ ਵੀ ਲਏ ਉੱਥੇ, ਆਪਣੇ ਅਪਾਰਟਮੈਂਟ ਵੀ ਸਿੱਧਾ ਦਾ ਉੱਥੇ ਸ਼ਾਇਦ ਹੋਣ ਇੱਕ ਦੋ, but there are very few houses there। so ਕੋਈ ਵੀ ਵੇਲਸ ਦੇ ਵਿੱਚ ਇੰਟਰਸਟਡ ਕੋਈ ਸੋਚਦਾ ਹੋਵੇ ਅਸੀਂ ਸਮੁੰਦਰ ਪਾਰ ਅਸੀਂ ਕੋਈ ਘਰ ਲੈਣਾ ਚਾਹੁੰਦੇ ਹਾਂ, there are few houses there as well। ਇਸ ਸਾਈਡ ਤੇ ਵੀ ਹੈਗੇ ਆ ਘਰ, ਮੈਂ ਤੁਹਾਨੂੰ ਬਾਅਦ ਵਿੱਚ ਦਿਖਾਊਂਗਾ। on the way back around here you can see beautiful, ਇੱਥੇ ਬੰਦਾ ਬਹਿ ਕੇ ਪਿਕਨਿਕ ਖਾਵੇ, ਹੋਵੇ ਸਮੋਸੇ ਨਾਲ, ਹੋਵੇ ਸਪਰਿੰਗ ਰੋਲ। ਆਹ ਜਿਹੜੇ ਟਰੀ ਹੈਗੇ ਆ, ਇਹ ਹੈਗੇ ਆ ਜਿੱਦਾਂ ਇੰਗਲਿਸ਼ ਦੇ ਵਿੱਚ ਇਹਨਾਂ ਨੂੰ ਲੱਗਦਾ ਕੋਨੀਫਰ ਕਹਿੰਦੇ ਆ। I'm not too sure, don't take me accountable for that, but they look like ਵਿੱਚ ਹੌਲੀਜ਼ ਵੀ ਲੱਗੇ ਹੋ ਆ, ਕੋਨੀਫਰ ਵੀ ਲੱਗੇ ਹੋ ਆ। ਕਈ ਲੋਕੀ ਇਹਨਾਂ ਦੇ ਵਿੱਚ ਸੋਚਦੇ ਆ ਤੁਸੀਂ ਵਿੱਚ ਨੂੰ ਤੁਰ ਕੇ ਵੀ ਜਾ ਸਕਦੇ ਆ। For God's sake, whatever you do not walk into these, because ਜਦ ਤੁਸੀਂ ਅੰਦਰ ਨੂੰ ਜਾਂਦੇ ਆ ਨਾ, ਕਿਸੇ ਜਗ੍ਹਾ ਦੇ ਵਿੱਚ ਇੰਨੇ ਡਿੱਚ ਆ, in English they call it a sinkhole, right? You've got to be very, very careful on the places you go, because the last thing you want to be doing is falling off this, because anybody ਘੱਟ ਆ ਨਾ ਇੱਥੇ you could fall off, ਤੁਹਾਡੀ ਈਜ਼ੀ ਡੈਥ ਹੋ ਸਕਦੀ ਆ। ਸੋ ਜਦ ਵੀ ਤੁਸੀਂ ਆਉਂਦੇ ਆ, ਖਿਆਲ ਰੱਖਣਾ, ਸੇਫਟੀ ਪਹਿਲਾਂ ਆ, ਠੀਕ ਨਹੀਂ ਗੱਲ। ਮੇਰਾ ਹੈਗਾ ਤੁਹਾਨੂੰ ਅਵੇਅਰ ਕਰਨਾ, ਰੈਸਟ ਹੈਗੀ ਤੁਹਾਡੀ ਮਰਜ਼ੀ, ਠੀਕ ਨਹੀਂ ਗੱਲ। ਪਰ ਕਈ ਲੋਕੀ ਯੰਗਸਟਰ ਹੈਗੇ ਆ, ਉਹ ਸ਼ਰਾਰਤਾਂ ਕਰਨ ਲੱਗ ਪੈਂਦੇ ਆ, ਹਾਂ ਅਸੀਂ ਜਾ ਕੇ ਦੇਖੀਏ ਵਿੱਚ, ਹਾਂ ਕੋਈ ਲੁਕੀ ਮਾਰਦੀ ਤਾਂ ਅਸੀਂ ਇੱਥੇ ਖੇਲਣਾ ਨਹੀਂ, ਨਾ ਕੋਈ ਅਸੀਂ ਹਾਈਡ ਐਂਡ ਸੀਕ ਖੇਲਣੀ ਆ। ਪਰ ਸੇਫਟੀ ਰੱਖਣੀ ਤੁਹਾਡੀ ਪਹਿਲਾ ਪ੍ਰਾਇਰਟੀ ਆ। ਇੰਜੋਏ ਕਰੋ ਨਾ ਕਰੋ ਉਹ ਬਾਅਦ ਦੇ ਵਿੱਚ ਆਉਂਦੀ ਆ। just remember, if you don't have a life, then there's no point of you enjoying it। so beautiful scenery ਮੈਂ ਤੁਹਾਨੂੰ ਨਾਲ ਐਂਡ ਤੇ ਵੀ ਲੈ ਕੇ ਜਾਊਂਗਾ, ਹਜੇ ਕਾਫੀ ਬਾਟ ਤੁਰ ਕੇ ਜਾਣੇ ਲਈ। then hopefully ਤੁਹਾਨੂੰ ਆਈਲੈਂਡ ਦੇ ਕੰਢੇ ਤੁਹਾਡਾ ਵੀ ਦੇਖ ਸਕੋਗੇ। I'm only joking, you can't really see island from here, but ਤੁਹਾਨੂੰ ਰਸਤਾ ਦੱਸ ਦੇਵਾਂਗੇ। ਕਿਸ ਨੇ ਬੋਟ ਲੈ ਕੇ ਇੱਥੇ ਆਉਣਾ ਹੋਵੇ ਨਾ ਤੁਸੀਂ, ਜਾਂ ਸ਼ਿਪ ਦੇ ਵਿੱਚ, ਤੁਹਾਨੂੰ ਪਤਾ ਹੀ ਆਪਣੇ ਕਈ ਸਰੋਤੀ ਹੈਗੇ ਆ ਜਿਹੜੇ ਮਿਲੀਅਨੇਅਰ ਵਾਲੇ ਹੈਗੇ ਆ, they want to get a private little boat and they want to travel to island। ਮੈਂ ਤੁਹਾਨੂੰ ਰਸਤਾ ਦੱਸ ਦਊਂਗਾ, the rest will be up to you to decide if you want to go, but again I wouldn't if I was you। let's carry on। ਸੂਰਜ ਨਿਕਲ ਗਿਆ, ਹਵਾ ਪੈਂਦੀ ਆ ਧਮਾਲ ਦੇ ਨਾਲ, ਪੁੱਛੋ ਨਾ। ਪਰ ਤੁਸੀਂ ਮੇਰੇ ਪਿੱਛੋਂ ਆ ਦੇਖੋ ਕਲਿਫ ਦੇ ਮੈਂ ਤੁਹਾਨੂੰ ਦਿਖਾਊਂਗਾ ਸ਼ਾਟ ਲੈ ਕੇ, ਹਾਊ ਬਿਊਟੀਫੁਲ ਥੀਸ ਕਲਿਫਸ ਆ। ਇਹ ਜਿਹੜੇ ਕਲਿਫ ਹੁੰਦੇ ਆ ਨਾ, ਇਹ ਰੌਕਾਂ ਦੇ ਵਿੱਚੋਂ ਸਮਟਾਈਮਸ ਤੁਹਾਨੂੰ ਵਿੱਚੋਂ ਲਾਈਮ ਸਕਿਲ ਨਿਕਲਦਾ, ਜਿਹੜਾ ਲਾਈਮ ਸਕਿਲ ਜਿੱਦਾਂ ਅਸੀਂ ਆਪਣੀ ਚੀਜ਼ਾਂ ਕਿਤਲੀਆਂ ਧੋਣੀਆਂ ਹੁੰਦੀਆਂ ਜਾਂ ਕੋਈ ਹੋਰ ਧੋਣਾ ਹੁੰਦਾ ਆ, ਸਮਾਨ ਸਮੂਨ ਕਿਚਨ ਦਾ, ਇਹ ਐਕਚੁਅਲੀ ਰੌਕਸ 'ਚੋਂ ਨਿਕਲਦਾ ਹੁੰਦਾ। ਸੋ ਤੁਸੀਂ ਇਹ ਦੇਖੋ, ਉਹ ਬਿਊਟੀਫੁਲ ਤੁਸੀਂ ਦੇਖ ਸਕਦੇ ਆ। ਉਹ ਜਿਹਦੀ ਇੱਕ ਛੋਟੀ ਜਿਹੀ ਆਈਲੈਂਡ ਆ, ਉਹ ਪਿੱਛੇ ਤੁਸੀਂ ਦੇਖਦੇ ਆ, ਉਹ ਦੇਖੋ ਕਿੰਨੀ ਬਿਊਟੀਫੁਲ ਲੱਗਦੀ ਆ। ਜਦ ਤੁਸੀਂ ਉਸ ਰਸਤੇ ਜਾਣਾ, ਉਹ ਸਿੱਧਾ ਰਸਤੇ ਉੱਧਰ ਨੂੰ ਜਾਣਾ, ਉਹ ਪੈ ਜਾਂਦਾ ਹੈਗਾ ਆਈਲੈਂਡ 1 ਨੂੰ, ਜਿੱਦਾਂ ਮੈਂ ਤੁਹਾਨੂੰ ਅੱਗੇ ਤੁਹਾਨੂੰ ਨਾਲ ਗੱਲਾਂ ਮਾਰਦਾ ਸੀ। ਹੋਰ ਸੱਚੀ ਨਾ ਬੋਟ ਲੈ ਕੇ ਚੱਲ ਜਾਓ ਆਈਲੈਂਡ 1 ਨੂੰ, ਤੁਸੀਂ ਫਿਰ ਲੱਭਣੇ ਵੀ ਨਹੀਂ ਹੈਗੇ, ਗੱਬੇ ਕਿੱਥੇ ਹੋ ਗਏ। ਸੋ ਆਹ ਬਿਊਟੀਫੁਲ ਏਰੀਆ ਦੇਖੋ, ਰੌਕਸ ਦੇਖੋ, ਕਲਿਫਸ ਦੇਖੋ ਕਿੰਨੇ ਬਿਊਟੀਫੁਲ ਹੈਗੇ ਆ। ਫਿਰ ਅਸੀਂ ਤੁਹਾਨੂੰ ਨਾਲ ਦਿਖਾ ਦਾਂਗੇ ਹੋਰ। ਹੈਵ ਅ ਲੁੱਕ।
coastal line, coastal line, coastal line, beautiful, beautiful coastal line. आ देखो मेरे पीछे आ beautiful ਅੱਗੇ ਤੁਹਾਨੂੰ ਅਸੀਂ ਉਸ ਸਾਈਡ ਤੋਂ ਇਹ ਜਿਹੜੇ ਰੌਕਸ ਹੈਗੇ ਕਲਿਫ ਰੌਕਸ ਹੈਗੇ ਤੁਹਾਨੂੰ ਕੋਸਟ ਅਸੀਂ ਦਿਖਾਈ ਸਾਰੇ ਹੁਣ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਇਸ ਸਾਈਡ ਤੋਂ so Kamran, if you just go a bit further on and show them the whole coastal line area. ਉਹ ਜਿਹੜੀ ਜਗ੍ਹਾ ਹੈਗੀ ਆ ਮੇਰੇ ਖੱਬੇ ਪਾਸੇ sorry ਮੇਰੇ ਸੱਜੇ ਪਾਸੇ on this side you can see ਉਹ ਹੈਗੀ island. ਤੁਸੀਂ ਉਹ ਦੇਖ ਸਕਦੇ ਜਿਹੜੀ ਉਹ bird ਨਹੀਂ ਹੈਗੀ, you can see that bird that's flying there, that's actually looking for some food. ਉਹ ਜ਼ਿਆਦਾ ਉਹਨੇ ਕਿਸੇ ਚੀਜ਼ ਤੇ ਉਹਨੇ ਅੱਖ ਰੱਖ ਲੈਣੀ ਮੱਛੀ ਤੇ ਰੱਖ ਲੈਣੀ ਜਾਂ ਜੋ ਕੋਈ ਚੂਹਾ ਹੋਇਆ ਜਾਂ ਕੁਛ ਹੋਇਆ it will come down like this. ਉਹਨੇ ਸਿੱਧੇ ਅੱਗੇ ਥੱਲੇ ਨੂੰ ਡਾਈਵ ਕਰਨਾ ਉਹਨੇ ਫਿਰ ਫੜ ਲੈਣਾ ਜੀ. So those birds are actually looking for food. ਉਹ ਵੀ ਤੁਸੀਂ ਦੇਖ ਸਕਦੇ ਆ ਇਹ ਹੈਗੀਆਂ seagulls. They're called seagulls. You can see one there, you can see one there as well. And it's beautiful. I could just sit here on a sunny day and just watch this. That's ships. All around here there'll be ships and ships and ships. ਆ ਕੰਧਾ ਦੇਖੋ ਜੀ ਬਿਊਟੀਫੁਲ ਕੰਧਾ ਰੋਮਨ ਟਾਈਮਸ ਦੇ ਵਿੱਚ ਵਿਕਟੋਰੀਅਨ ਟਾਈਮਸ ਦੇ ਵਿੱਚ ਆ ਜਿਹੜੇ ਕੰਧਾਂ ਦੇਖੋ ਇੱਦਾਂ ਦੀਆਂ ਕੰਧਾਂ ਆ ਦੇਖੋ ਕਿੰਨੀਆਂ ਪੁਰਾਣੀਆਂ ਆ you will not be able to get walls like this, right? Look at the way they have been built. Beautiful. Look at the boundary lines. ਤੁਸੀਂ boundary line ਦੇਖੋ ਉਹ ਐਜ ਤੋਂ ਲੈ ਕੇ ਤਕਰੀਬਨ ਸਿੱਧੀਆਂ ਦੀਆਂ ਇਹਨਾਂ ਨੇ look ਨਾ ਕੋਈ ਸੀਮੈਂਟ ਲਾਇਆ. There's no cement in this, right? It's just hard full rock basically. ਤੁਸੀਂ ਦੇਖ ਸਕਦੇ ਆ and ਇਹ ਸਿਰਫ rocks ਦਾ wall ਢੇਰ ਬਣਾਇਆ ਆ. Actually the way they've leveled it up and the way they've structured it all the way from here onwards, if you check it out, just look at it from inside, it's beautifully done. ਸੱਜਣੋ ਆ ਦੇਖੋ ਕੋਸਟਲ ਲਾਈਨ ਹੁਣ ਅਸੀਂ ਵਾਪਸ ਚੱਲੇ ਹੈਗੇ ਆਪਣੇ ਗੱਡੀ ਵੱਲ ਨੂੰ. Hopefully we are aiming to show you more from Swansea, which is part 1. We have Wales part 2 coming as well, which is going to be in Cardiff. That will be in the next week's show. Hopefully that is, if the weather is good. So hopefully ਤੁਸੀਂ ਇਹ show ਤੁਹਾਨੂੰ ਵਧੀਆ ਲੱਗਿਆ ਹੋਊਗਾ. Hopefully I've been able to give you some guidance. ਤੁਹਾਨੂੰ ਵਿੱਚ ਤੁਹਾਨੂੰ ਪ੍ਰੋਪਰਟੀਆਂ ਦੇਖੀਆਂ ਹੋਣਗੀਆਂ ਕਿ ਜਿਹੜਾ ਸਾਡਾ ਮੇਨ ਏਮ ਹੁੰਦਾ it's not all just about property. It's about to show you scenery, coastlines, waterfronts and all different types of architecture. So ਮੈਂ ਤੁਹਾਨੂੰ next week show ਦੇ ਵਿੱਚ part 2 ਦਿਖਾਊਂਗਾ, which is going to be from Cardiff. You know where to watch? Sky Channel 765. So I'll see you next week 8 o'clock. God bless you. And before I leave, check this scenery out for the once and last time.